ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਵਿੱਚ ਤੇ ਇੱਥੇ ਤੁਹਾਨੂੰ ਅਸੀਂ ਥੋੜ੍ਹੀਆਂ ਜਿਹੀਆਂ ਪਿੰਡ ਦੀਆਂ ਰੌਣਕਾਂ ਤੇ ਦਿਖਾਵਾਂਗੇ ਕਿ ਗੁੜ ਕਿੱਦਾਂ ਬਣਦਾ। ਮਿਲਦੀਆਂ ਜੁਲਦੀਆਂ ਤੁਹਾਨੂੰ ਰੌਣਕਾਂ ਵੀ ਦਿਖਾਉਂਦੇ ਹਾਂ ਜੀ ਪਿੰਡ ਦੀਆਂ, ਕਿਸ ਤਰ੍ਹਾਂ ਦੇ ਮਾਹੌਲ ਨੇ। ਇਹ ਹੈ ਜੀ ਸਭ ਤੋਂ ਪਹਿਲਾ ਸਟੈਪ, ਜਿਹਦੇ ਵਿੱਚ ਗੰਨੇ ਦੇ ਰਸ ਨੂੰ ਅੱਗ ਦੇ ਉੱਪਰ ਉਬਾਲਿਆ ਜਾਂਦਾ ਹੈ ਤਾਂ ਕਿ ਉਹ ਪ੍ਰੋਸੈਸ ਹੋਣਾ ਸ਼ੁਰੂ ਹੋ ਜਾਵੇ। ਇਸ ਸਟੈਪ ਦੇ ਵਿੱਚ ਕਾਸਟਿੰਗ ਸੋਡਾ ਇਹਦੇ ਵਿੱਚ ਪਾਇਆ ਜਾਂਦਾ, ਜਿਹਦੇ ਨਾਲ ਥੋੜੀ ਕਲੈਂਜ਼ਿੰਗ ਹੁੰਦੀ ਹੈ ਔਰ ਇਸ ਤਰ੍ਹਾਂ ਦੀ ਗਾਰ ਉੱਪਰ ਆਉਂਦੀ ਹੈ। Here it is, it's ready. It's ready to serve.